अस्सलाम वालेकुम। ਅਸੀਂ ਅੱਜ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਅਸੀਂ ਜਨਾਬ ਨੇ ਨਿਕਲੇ ਹਾਂ ਘਰੋਂ ਬਾਹਰ ਡਿਲੀਵਰੀਆਂ ਵਾਸਤੇ ਇੱਕ ਗੱਲ ਦੱਸੋ ਤੇ ਪਹਿਲਾਂ ਅਸੀਂ ਚੱਲੇ ਹਾਂ ਤੇ ਛੋਟਾ ਜਿਹਾ ਕੰਮ ਇੱਕ ਬੈਂਕ ਵਿੱਚ ਉਹ ਕਰਨਾ ਸੀ ਕਰਕੇ ਤੇ ਉਸ ਤੋਂ ਬਾਅਦ ਇਨਸ਼ਾਅੱਲਾ ਅਸੀਂ ਫਿਰ ਨਾ ਆਪਣੀ ਐਪ ਆਨ ਕਰਾਂਗੇ। ਜੀ ਜੀ ऐसे दिल्ली में जाओ सुनाओ सारे ठीक हो पीछे बिल्कुल ठीक ठाक अल्हम्दुलिल्लाह परेशानी सारे निकले हो ना परेशान भी हो गए हो यार परेशान मोहम्मद से रह रहे नहीं तो कोई गल हला चलो अच्छी गल है आई है तो गल सही है कनाडा नो ਤੇ ਨਹੀਂ ਕੈਨੇਡਾ ਚ ਵਾਕਈ ਆਣਾ ਸਾਰੇ ਟਾਈਮ ਜਨਾਬ ਜੀ ਹੋ ਗਏ ਨੇ ਪੌਣੇ 5 ਹੋ ਗਏ ਨੇ ਤੇ ਵੇਖਦੇ ਹਾਂ ਕਿੰਨੇ ਤੱਕ ਟਾਈਮ ਕੱਢਦੇ ਹਾਂ ਅਸੀਂ ਕਿੰਨੇ ਘੰਟੇ ਕਰਦੇ ਹਾਂ ਤੇ ਇਨਸ਼ਾਅੱਲਾ ਦੁਬਾਰਾ ਵੀਡੀਓ ਥੋੜੀ ਦੇਰ ਤੱਕ ਸਟਾਰਟ ਕਰਾਂਗੇ ਕੀ ਹੈ ਰਹਿ ਜਾਓ ਨੇ ਗੱਲਾਂ ਤੋਂ ਰਹਿ ਜਾ ਅਸੀਂ ਇੱਥੇ ਬੈਂਕ ਚੋਂ ਕੰਮ ਮੁਕਾ ਲਏ ਫਿਰ ਦੁਬਾਰਾ ਅਸੀਂ ਵੀਡੀਓ ਸਟਾਰਟ ਕਰਦੇ ਹਾਂ। ਅਸੀਂ ਜਨਾਬ ਜੀ ਆਏ ਹਾਂ ਉਹਨਾਂ ਨੂੰ ਉੱਥੇ ਲਾਇਆ ਸੀ ਤੇ ਤੇਲ ਪਵਾਉਣ ਆ ਗਏ ਹਾਂ ਮੈਂ ਤੇ ਸਮੀਤ ਤੇ ਕਾਸ਼ਫ ਬੰਦਾ ਪੇ ਕਰਨ ਗਿਆ ਅਸੀਂ ਤੁਸੀਂ ਆਪਣਾ ਕੰਮ ਮੁਕਾਓ ਤੇ ਅਸੀਂ ਆਉਂਦੇ ਪਏ ਹਾਂ ਉਹ ਗਏ ਹਾਂ ਕੰਮ ਮੁਕਾਉਣ ਵਾਸਤੇ ਉੱਥੇ ਮੁਕਾਉਣ ਪਏ ਅਸੀਂ ਤੇਲ ਪਵਾਵਾਂਗੇ ਤੇਲ ਪਵਾ ਕੇ ਤੇ ਫਿਰ ਵਾਪਸ ਜਾਵਾਂਗੇ क्योंकि तेल अंदर पे गया तो वो बाहर तो पे हो बंदा लेकिन वो काशफ अंदर पे कर गया अंदर छोटा जहा डब्बा है इतने पे करीदा आ गड्डी साड़ी खलोती हुई तेल पाते हैं उस तो बाद फिर दोबारा जाते हैं उत्थों पे करते हैं फिर रेवियां तो निकलते हैं असी हाँ ये तेल असी पै लिया साडा पिया तेल $40 का 27 लीटर तो कुछ उत्ते क्वार्टर पैन $40 ਦੇ ਅਸੀਂ ਹੁਣ ਚੱਲਦੇ ਹਾਂ ਕਿਉਂਕਿ ਸਾਡਾ ਉੱਥੇ ਵੇਟ ਕਰ ਰਹੇ ਨੇ ਉਹ ਹੋ ਗਏ ਨੇ ਫਰੀ ਜਾਂਦੇ ਹਾਂ ਉੱਥੇ ਉਹਨਾਂ ਕੋਲ ਕਿਉਂਕਿ ਉਹ ਤਾਂ ਵੇਲੇ ਹੋ ਛੋਟੇ ਨੂੰ ਤੇ ਉਹਨਾਂ ਪੈਕ ਕਰਕੇ ਫਿਰ ਆਪਣੀ ਦੀਵੀਆਂ ਸ਼ੁਰੂ ਕਰ ਅਸੀਂ ਜਨਾਬ ਜੀ ਬੈਂਕ ਆ ਗਏ ਹਾਂ ਉਹ ਸ਼ਹਜ਼ਾਦੇ ਉਹਨੇ ਕਾ ਵੇਖ ਲੈਣਾ ਸਾਨੂੰ ਵੇਖ ਕੇ ਤੇ ਉਹ ਆਂਦੇ ਪੈ ਨਾ ਬਾਹਰ ਨਿਕਲੇ ਆਂਦੇ आज वे देखे पहन पता नहीं साथ यार मट्ठे टुरदे आंदे दिखाया तेना आ जाओ शहजादे ਅਸੀਂ ਜਨਾਬ ਜੀ ਇੱਕ ਡਿਲੀਵਰੀ ਆਫ ਕੀਤੀ ਹੈ ਡਿਲੀਵਰੀ ਆਫ ਕਰਕੇ ਤੇ ਅਸੀਂ ਅੱਗੇ ਦੁਬਾਰਾ ਐਪ ਆਨ ਕੀਤੀ ਹੈ ਕਿਉਂਕਿ ਅੱਗੇ ਡਿਲੀਵਰੀ ਇੱਕ ਪੈਕ ਕੀਤੀ ਹੈ ਅਸੀਂ ਦੁਬਾਰਾ ਅਸੀਂ ਵੇਖਣਾ ਆਨ ਹੋਇਆ ਕਿਸੇ ਟਾਈਮ ਕੋਈ ਡਿਲੀਵਰੀ ਪੈ ਵੈਸੇ ਹੁਣੇ ਪਾਉਣਾ ਤੇ ਬਾਕੀ ਪਿੱਛੇ जनता बिल्कुल रिलैक्स कर रही आज कोई मौसम ठंडा है आज वाकई सर्दी होनी है राती आवाज़ ठंडी खुली बाहर असं नाम लिखे एरिया चाचा रैशी एरिया डिलीवरी करने वास्ते असी करके डिलीवरी तो जा रहे हैं मौसम देख सकते हो पंगे लवो सीधे तुसी सारे ਉਹ ਨਾ ਤੇ ਇੱਥੇ स्लाइड थल्ले है उत्तों खोल गई है नहीं आप कोई सट्टी है ना ये स्लाइडिंग बनी है ना क्या पता सट्टी भी हो ना लेकिन कोई नहीं अगला मज़ा नहीं स्नो ख़त्म हो गई ताम वास्ते चलो जी अपनी जाके पैक करिए क्या देना डिलीवरी पैक करिए जाके सी अपनी अगर एक्सेप्ट कर लीजिए आने लाइटें लगी हुई रात नहीं अभी माल ले जाता नहीं होते लाइक कबाब है कोई एक और है होते लाइक बंदा सांदी भी ਅਸੀਂ ਪੈਕ ਕਰ ਲਈ ਆਪਨੇ ਅਸੀਂ ਜਾਂਦੇ ਪਏ ਹਾਂ ਡਿਲੀਵਰ ਕਰਨ ਵਾਸਤੇ ਇਹ ਗੱਲ ਵਿੱਚ ਕੋਈ ਨਹੀਂ ਆਈ ਇਹ ਬਿਸ਼ੱਕ ਵੀਡੀਓ ਵੀ ਵਾਸ ਕਰਕੇ ਚੈੱਕ ਕਰ ਲਵੇ ਰਾਜਾ ਸਾਹਿਬ ਆ ਜੋ ਹਸਨਾ ਵਿਚਲੇ ਕਿਉਂ ਪਰੇਸ਼ਾਨ ਬੈਠਾ ਸੀ ਇਹ ਕਾਦਾ ਜਤੀ ਨਹੀਂ ਗੱਲ ਆ ਜਸ ਗਤੀ ਹੈ कोई गट्टी है यार मेरे को अनकरीब चपेड़ा खा देख ले आज थले ना मैंने कपड़ा है सही है ट्रैफिक हो गया इस टाइम बहुत नहीं था तो भाव ना पंगा ले ही ना तू आओ पे ना दे दे बंदा भाव उस ना लेना पंगेबाजी कर क्यों ना करदा पे अल्लाह किस चीज का मजाक है उस ना फिर हाथ ला नहीं थे नंबर प्लेट से खिलाइए भाई सही भी है माचिया नंबर प्लेट सही लगी है माजा लेकिन अभी तो बहुत काम कर थे हम हाँ मस्जिद है सब्ज़ गुम्बद भाई प्यारी मस्जिद है ये होता है कर दिया इतनी मस्जिद हैं ये हो कोई मैं प्यारी में हो कोई उनका वेग टोल के लिए मत गड्डी
ਕਿਸੇ ਮਾਸੀ ਹੋਰ ਕਿਆ ਕਰਨਾ ਸੋ ਉਹ ਕੱਪੜੇ ਰਾਜ ਪਏ ਹੈ ਕਿਤੇ ਉਹ ਸਰਕੇ ਕੋਈ ਸੋਫਾ ਕਾੜੀ ਰੱਖ ਸੋਫਾ ਵੇਖੀਏ ਕੋਈ ਲੋਲ ਬੈਠਣੇ ਹੁਣ ਸ਼ਾਇਦ ਬੜਾ ਫੱਟੀ ਜਿਹੜਾ ਕੋਈ ਹੋਇਆ ਤਾਂ ਸੁੱਤ ਰਹੀ ਲੈ ਜਾ ਲਵੋ ਦੋਵੇਂ ਲੱਤਾਂ ਸਿੱਧੀਆਂ ਕਾਇਓ ਨਾ ਆਡਾ ਪੈਕ ਕਰਕੇ ਲਾਇਓ ਲੈ ਵੀ ਜਾਓ ਸਾਹਮਣੇ ਦਾਬਾ ਜੰਕਸ਼ਨ ਹੈ ਕਹਿ ਰਹੇ ਸਪਰਿੰਗ ਕੇ ਲੈ ਜੀ ਹਾਂ ਦਾਬਾ ਜੰਕਸ਼ਨ ਇਹ ਵੀ ਸਿੱਖਾਂ ਦਾ ਇਹ ਸਵਾਰੀ ਤੇ ਇੰਨੀ ਕਿਉਂ ਨਹੀਂ ਪਾਉਂਦੀ ਨਹੀਂ $4-5 ਦੇ ਕਿੱਥੇ ਹੀ ਹੁੰਦੀ ਪੈ ਜਾਂਦੀ ਨਹੀਂ ਪੈ ਮੰਦੀ ਪਾਉਂਦੀ ਹੈ ਸਾਰੀ ਲੇਕਿਨ ਪਾਉਂਦੀ ਹੈ। $7-8 ਦੀ $8 ਦੀ ਥੱਲੇ ਬੜੀ ਕੋਈ ਘਾਟ ਹੈ ਕੋਈ ਥੱਲੇ ਕੀ ਹੈ ਕਿਉਂ ਪਰੇਸ਼ਾਨ ਸਾਇਆ ਬੈ ਗਿਆ ਚੁੱਪ ਕਰ ਗਿਆ ਨਹੀਂ ਆਓ ਹੈ है फिंगर दे रहा है ये तो टाइम में ये सिर्फ 2 घंटे लाया था क्यों गए हो नींद आ गई दीदी मैं ये तो था कि सिर्फ 4-5 के 3 ये तो आज करनी है ना समो ना ये तो टाइम ही को नहीं ना नींद आ बंदी गड्डी बैठ के ना दस्तियों से बंदा आए है करदा जान बोझ के है ਉਹ ਸਮਝਦਾ ਮੁੰਡਾ ਕੁੱਤੇ ਦਾ ओ दिले जांदा पे मैं गाल लावा किसे से के ਆਵੇ ਨਹੀਂ ਉਹ ਤੋਂ आ ये भी है गाड़ी ऐस की का काम नस नहीं दिल करता तो था हां वे के साथ से क्या हो तो लाग लगता है इस मस्किन को गड्डी भी कोनी चलनी देखो जी ये गड्डी वाला से यार चलानी पौंदी के बंदा करे काम ते कर एकदम पार्किंग चला सुता पिया काम कितना बगैर ते चक्कर ए काम ते करना ही करना भावे देना भावे हाथ हो काम तो बगैर ते हो सके और वाह ही कोनी ए भाई के शुशी है ना दी बहुत ज्यादा स्मेल है ਹੁਣ ਕੋਈ ਨਾ ओ तुझे मैं बिल्कुल नजर गवांदे पे अपनी लाइट ऑन करो ओए गो गया ओए लाइट अपनी ऑन करो मोबाइल नहीं लाइट ऑन करो नहीं ये पीछे गड़ी अपनी लाइट ऑन कर ला सा हां आगे मेरे को खुशी नहीं ये दिक्कत है मैं स्मेल सारी पौंदी पे मेरे दिमाग में सीधी ਇਹ ਮੈਂ ਕਹਿੰਦਾ के छत पे बैठ जा है छत तक ना बैठ सकते ये खुशी नहीं स्मेल ही बहुत ज्यादा है जी हाँ कौन बेशक बंद वे कन्ने दा एजेंडा ऐसे ही हाँ आपने कौन बेच बदे हो हाँ ना लगी हुई सन दिल्ली भी अगे दिल्ली में खिच्चियां ढेर सारियां ते सजे सन पहला दिल्ली काफी देर हो गई देंदे को नहीं पे ਗੱਡੀ ਖੜੀ हुन वेदे हां कितनी देर बाद दिल्ली देंदे ने ना ਆਪਣੀ ਕਿਉਂ ਖੜੀ ते बंदे ਅਸੀਂ ਹਾਂ ਵਾਹ ਵਾਹ ਬੰਦੇ ਸਾਰੇ ਇਕੱਠੇ ਹੋਏ ਨੇ ਹਾਂ ਜੀ ਓਏ ਜੁੰਦੇ ਹੋ जांबा मारना लाइट ऑन ਅੱਲਾ ਹੈ ਯਾਰ ਉਸ ਗੱਲੇ ਕੋਈ ਮਚਾਈ ਨਹੀਂ ਗੱਲ ਸਹੀ ਹੈ ਟੈਸਲਾ ਪੀਜ਼ਾ ਜਿਹੜਾ ਇਹਦੀ ਕੁਝ ਨਹੀਂ ਕਰਨਾ ਨਹੀਂ ਤੇ ਤੋਤਾ ਐਨ ਮੈਨਾ ਹੋ ਜਾਣਾ ਸ਼ਾਹ ਵੀ ਤੂੰ ਦੂਜੀ ਪੀਤਾ ਕਰ ਕਿ ਉਹ ਚੀਨੀ ਤੋਂ ਬਗੈਰ ਹਾਂ ਨਹੀਂ ਜ਼ੀਰੋ ਕੋਕ ਜਾਂ ਸਭ ਜਾਂ ਚਾਚਾ ਜੀ ਗ੍ਰੀਨ ਟੀ ਪੀਂਦਾ ਇਹ ਉਹ ਪੀਤੀ ਕਰੇ ਚਾਹ ਵਿੱਚ ਮਿੱਠਾ ਚਾਹੇ ਮਿੱਠਾ ਬਿਲਕੁਲ ਨਾ ਹੋਵੇ ਜੀ ਇੰਜੇ ਕਰ ਲੈ ਸਲੋਨੀ ਚੀਜ਼ਾਂ ਪੀਜ਼ੇ ਵਿੱਚ ਵੀ 33% ਸ਼ੂਗਰ ਹੁੰਦੀ ਹੈ ਇੰਜੇ ਕਰ ਇਹ 13% ਜਿਹੜਾ ਹੁੱਕੇ ਚ ਨਸ਼ਾ ਹੈ ਇੰਜੇ ਗੱਲ ਉਸ ਗੱਲੇ 33% ਦੇ ਸ਼ੂਗਰ ਹੁੰਦਾ ਸ਼ੂਗਰ ਇੰਜੇ ਗੱਲ ਤੇ ਪਲੀਜ਼ ਡੋਨਟ ਈਟਿੰਗ ਦੈਟ ਵਨ yeah please don't eat otherwise you will die soon for your life and then it's for your you health understand what I'm saying my brother brother तो बोलता ही नहीं पिया कैमरे सामने तो मौत पाए बंदी इसने बोलता ही नहीं सामने ਬੋਲਦਾ ਪਤਾ ਕਿਉਂ यस यस वी आर द वीडियो ए तू आख सही आख ले सही है तेरे थे आख मैं आख ले ओ मैं उनकी काट लेनी हां जी ਅਸੀਂ ਕੋਈ ਆ ਗਿਆ ਘਰ ਕਿਉਂਕਿ ਭੁੱਖ ਲੱਗ ਪਈ ਸਾਰਿਆਂ ਨੂੰ ਨਾ ਕਿ ਟੁੱਕਾ ਖਾਵੀਏ ਟੁੱਕਾ ਮਾਂਜਣ ਆਇਆ ਟੁੱਕਾ ਪਾਣੀ ਕਰਨ ਆਇਆ ਨਾਲੇ ਕੋਈ ਚਾਹ ਸ਼ਾਹ ਪੀਂਦੇ ਆ ਤੇ ਨਾਲੇ ਕੋਈ ਰੋਟੀ ਸ਼ੋਟੀ ਖਾਂਦੇ ਆ ਅੱਧਾ ਘੰਟਾ ਰੈਸਟ ਕਰਦੇ ਆ ਫਿਰ ਨਿਕਲਾਂਗੇ ਘਰੋਂ ਇਹ ਕੋਈ ਹੈ ਕੀ ਸ਼ੈ ਲਾਈਆਂ ਫੈਲ ਚਾਹ ਹੈ ਆਪਣੀ और गड्डी पार्किंग की अंदर ग्राउंड
ਪਾਰਕਿੰਗ ਕਰਕੇ ਉੱਤੇ ਜਾਂਦੇ ਪਏ ਲਿਫਟ 'ਚ ਜਾਂਦੇ ਹਾਂ ਉੱਤੇ ਖਾਣਾ ਸ਼ਾਣਾ ਖਾਂਦੇ ਹਾਂ ਥੋੜ੍ਹੀ ਦੇਰ ਰੈਸਟ ਕਰਾਂਗੇ ਉਸ ਤੋਂ ਬਾਅਦ ਫਿਰ ਦੁਬਾਰਾ ਨਿਕਲਾਂਗੇ ਆਹ ਤਾਂ ਥੱਲੇ ਅੰਡਰਗਰਾਊਂਡ ਪਾਰਕਿੰਗ ਸਾਈਕਲ ਸਕੈਪ ਸਾਰੇ ਮੋਬਾਈਲ ਅਸੀਂ ਫਲੈਟ 'ਚ ਪਹੁੰਚ ਗਏ ਹਾਂ ਤੇ ਉੱਤੇ ਚਨੇ ਰੱਖ ਗਿਆ ਚਨੇ ਦੇ ਗੱਲੇ ਕੋਈ ਨਾ ਪਾਣੀ ਵੇਖੋ ਉਬਲਦਾ ਪਿਆ ਵਿੱਚ ਚਨਿਆਂ ਵਿੱਚ ਤੇ ਉਤੋਂ ਢੱਕਣ ਖੋਲਿਆ ਤਾਂ ਬਣਾਵਾਂਗੇ ਥੋੜ੍ਹੇ ਕੋਈ ਨਹੀਂ ਸੁੱਕ ਵੈਸੇ ਪਾਣੀ ਵਿੱਚੋਂ ਜਾਣਾ ਪਾਣੀ ਥੋੜ੍ਹਾ ਸੁਕਾ ਕੇ ਚਨੇ ਤੋਂ ਬਣਾ ਕੇ ਖਾਣਾ ਖਾਂਦੇ ਹਾਂ ਫਿਰ ਤੋਂ ਚਾਹ ਦਾ ਕੱਪ ਪੀਵਾਂਗੇ ਥੋੜ੍ਹਾ ਰੈਸਟ ਕਰਕੇ ਫਿਰ ਅਸੀਂ ਨਿਕਲਾਂਗੇ ਦੁਬਾਰਾ ਜਲਦੀਆਂ ਤੇ ਫਿਰ ਵੀਡੀਓ ਸਟਾਰਟ ਕਰਾਂਗੇ ਥੋੜ੍ਹੇ ਖਾਣਾ ਸ਼ਾਣਾ ਅਸੀਂ ਖਾ ਲਿਆ ਤਾਂ ਹੁਣ ਬਸ ਚਾਹ ਵੀ ਸਾਡੀ ਆਲਮੋਸਟ ਪੱਕੀ ਖਲੋਤੀ ਚਾਹ ਪੀ ਕੇ ਤੇ ਉਸ ਤੋਂ ਬਾਅਦ ਅਸੀਂ ਫਿਰ ਰੈਡੀ ਹੋ ਕੇ ਤੇ ਨਿਕਲ ਜਾਵਾਂਗੇ ਕਿਉਂਕਿ ਸਾਰੇ ਹੁਣ ਚਾਹ ਦਾ ਇੰਤਜ਼ਾਰ ਕਰ ਰਹੇ ਹਨ ਕਿਉਂਕਿ ਸਾਰੀ ਰਾਤ 4 ਵਜੇ ਤੱਕ ਜਾਗਣਾ ਚਾਹ ਤਾਂ ਫਿਰ ਜ਼ਰੂਰੀ ਹੈ ਨਾ ਚਾਹ ਪੀਂਦੇ ਹਾਂ ਚਾਹ ਪੀ ਕੇ ਤੇ ਉਸ ਤੋਂ ਬਾਅਦ ਨਿਕਲਦੇ ਹਾਂ ਬਾਹਰ ਤੇ ਦੁਬਾਰਾ ਅਸੀਂ ਜਿਉਂ ਨਿਕਲ ਗਏ ਹਾਂ ਅਸੀਂ ਬੰਦੇ ਤੋਂ 4 ਬੰਦਾ ਪਏ ਇੱਕ ਰਾਜਾ ਸਾਹਿਬ ਤੇ ਬਿਲਕੁਲ ਵਿੱਚੋਂ ਨਾ ਠੋਸ ਹੋ ਗਿਆ ਨਾ ਉਸ ਆ ਮੈਂ ਕੋਈ ਨਹੀਂ ਮਨਾ ਉਹ ਜਾਨ ਬੋਲ ਕੇ ਸੋ ਉਸ ਆ ਮੈਂ ਸੌਂਗਾ ਉਹ ਨਹੀਂ ਯਾਰ ਰਾਤੀ ਕੋਈ ਸੁਤਾ ਰਾਤੀ ਕੇ ਸਵੇਰ ਆਇਆ 4 ਵਜੇ ਹਾਂ ਸਾਹਮਣੇ ਲੱਗਾ ਓਏ ਨਾ ਉਹ ਬੀਬੀਆਂ ਨਾਲ ਗੱਲ ਬੀਬੀ ਕਿਹੜਾ ਗਿਆ ਉਹ ਸੈਟ ਨਿਕਲ ਗਿਆ ਸੀ ਬਾਹਰ ਹਾਂ ਡਿਲੀਵਰੀ ਆਨ ਕਰੋ ਆਨ ਕਰ ਦੋ ਤੁਸੀਂ ਡਿਲੀਵਰੀ ਰੈਪ ਓਪਨ ਕਰੋ ਲਾ ਖਾ ਜੀ ਹੁੰਦਾ ਗੱਡੀ ਹੈ ਸਾਡੀ ਸੀ ਆਲਾ ਚਲੋ ਜੀ ਆਪਾਂ ਹੋ ਗਈ ਆਪਾਂ ਹੋ ਗਈ ਚਲੋ ਆ ਤਾਂ ਨਹੀਂ ਗਈ ਨਹੀਂ ਅਜੇ ਕੋਈ ਨਹੀਂ ਆਇਆ ਇਹ ਸ਼ੁਗਰ ਮਿਲ ਗਿਆ ਘਰ ਬੈ ਕੇ ਉਸ ਕੇ ਆਣਾ ਹੋਰ ਬੰਦਾ ਹੁਣ ਮੇਰਾ ਜ਼ਲੀਲ ਹੋ ਬੰਦਾ ਬੈ ਟੀਵੀ ਵੇਖ ਸੀ ਆ ਕੇ ਤੇ ਖਲੋ ਗਿਆ ਸਾਨੀ ਆਈ ਮਕਸੂਦ ਥੱਲੇ ਖਲੋਤਾ ਲੇਕਿਨ ਉਹ ਮੈਂ ਕਿਹਾ ਸਾਨੂੰ ਵੇਖਦਾ ਮੈਂ ਉੱਤੇ ਚਲਾ ਗਿਆ ਹਲਕੇ ਕੀ ਬਾਰਿਸ਼ ਵੀ ਹੋ ਰਹੀ ਤੇ ਸਾਡੇ ਕੋਲ ਟਾਈਮ ਹੋ ਗਿਆ ਨਾ 10:20 ਅਸੀਂ ਹੁਣ ਘਰੋਂ ਨਿਕਲਦੇ ਪਏ ਹਾਂ ਤੇ ਤਕਰੀਬਨ ਸੁਬਾਹ ਮੰਗੇ 4 ਵਜੇ ਕੋ ਵਾਪਸ ਕਿਤੇ ਹੋ ਮੈਂ ਕਿਹਾ ਲੱਭੀ ਖੜਾ ਅਸੀਂ ਬਾਹਰ ਨਾ ਖਲੋਤੇ ਹੋਏ ਕੰਮ ਵੇਖੋ ਤੇ ਅਸੀਂ ਤੇ ਇੰਤਜ਼ਾਰ ਕਰਦੇ ਪਏ ਹਾਂ ਅੱਜ ਮਕਸੂਦ ਸਾਹਿਬ ਪਹੁੰਚ ਗਏ ਨਾ ਹੈ ਆ ਜਾ ਅੱਗਾ ਆ ਜਾ ਉਹ ਲਾ ਖੋਲੇ ਛੱਡ ਨਾ ਲਾਕ ਸਾਨੇ ਆਈ ਭਾਈ ਤੂੰ ਨਾ ਉੱਤੇ ਲੱਗ ਗਿਆ ਵਾਪਸ ਆ ਜਾ ਬਦਵਾ ਕੇ ਦਊ ਮੈਂ ਸਾਨੇ ਭਾਈ ਤੂੰ ਨੰਬਰ ਲੱਗਿਆ ਗੱਡੀ 186 ਨੰਬਰ ਹੈ ਗੱਡੀ ਲੱਗੇ जी हाँ गाड़ी का नंबर है 786 नहीं खला नहीं आओ आ नहीं और खलोते ही सामने राजा साहब असं जब जा गए सामने वापस लाने हो सके मैं ना लै जो सलाह चेंज हो गई राजा साहब वेदे पहनो और को निकल यार बुब्बड़ों में बहुत मान रहे सेम देख रहा हूं मैं देख लिया ਅਸੀਂ ਜब राजा साहब वापस लाने आ गए ते दोबारा ड्राइव शुरू करते हैं हाँ दोबारा बहु यहाँ को लेट हो डिलीवरी देनी है ओ बहु कैसे भाई होने डाल वो मैंने मैं निकल गई जा राजा के वेच बहु वो अब क्या जूस है 10 से भी है टी बने हैं वेचो मैं थल्ले लता ही शायद कोई मैं फोन कीता नहीं उससे निकल आपस वेखे मकसूद आपस दोनों ब्याह बन गए नहीं है सीधे नहीं हो गया आपस ਵਿੱਚ ਵੇਖ ਲੈ आज तेने मुल्क अंदाज है ਇੰਦੇ ਗੱਲ ਨਹੀਂ ਸਮਝ ਆਉਂਦੇ ਤੇ ਹੁਣ ਆਪਸ ਦੋਵੇਂ ਵਿਆਹ ਬਣੇ ਪਏ ਨੇ ਇੱਕ ਸੇ ਇੰਜ ਹੋ ਬੰਦੇ ਨੇ ਕਿ ਦੂਜੇ ਪਾਉਂਦੇ ਨੇ ਤੁਸੀਂ ਨਾ ਜਾਈ ਕੋਨ ਮੈਂ ਵੀਡੀਓ ਕੇ ਬਣਾਵਾਂ ਤੁਹਾਡੀ ਵਿੱਚ ਜੇ ਵਿਵਾਹ ਦੀ ਵੀਡੀਓ ਵੇਖ ਕੇ ਨਾ ਆਨ ਲਾਈਕ ਕਰੇ ਆਨ ਫਾਲੋ ਵੀ ਕਰੇ ਐ ਸ਼ਾਬਾਸ਼ ਕੋਈ ਬੰਦਾ ਨਾ ਵੇ ਇੰਦੇ ਗੱਲ ਹੈ ਬਾਬੇ ਨੇ ਮੈਂ ਕੋਈ ਓ ਭਾਈ ਕੋਈ ਲਾਣੀ ਵੀ ਸੋ ਆਹ ਸੋਸਾਇਟੀ ਬੜੀ ਪਿਆਰੀ ਹੈ ਨਾ ਜਰਾ ਜਮਨ ਉਹ ਵੀ ਡਾਊਨ ਪੇਮੈਂਟ ਵੀ ਲੈਣੀ ਹਾਂ ਤੇ ਕਿਸ਼ਤ ਵੀ ਹੁਣ ਉਹਦਾ ਬੰਦਾ ਨਵੀਂ ਲੈ ਲੈ ਹਾਂ ਤੇ ਫਿਰ ਨਵੀਂ ਲੈਣੀ ਨਾ ਇਹਨਾਂ ਜਿਹੜੀਆਂ ਵਿੱਚੋਂ ਦੋਸਤ ਦੇ ਛੱਡ ਆ ਬਸ ਉਹ ਹੀ ਹੋ ਕੇ ਹੋਣਾ ਹੋਰ ਕੁਝ ਵੀ ਨਹੀਂ ਇੰਨੀਆਂ ਕਿਉਂ ਦਿੱਤੀਆਂ ਵੀ ਹੋਈਆਂ 6000 ਚਲਾਈ ਤੇ ਇੱਕ ਨਾ ਦਿੱਤੀ ਦੋ ਦਿੱਤੀਆਂ ਆਜ਼ਾਦ ਇਤਨੀ ਦਿੱਤੀਆਂ ਉਸ ਹੋ ਕੇ ਉਹ ਬਾਤ ਫਿਰ ਪਤਾ ਫਿਰ ਗੱਡੀ ਚਲਦੀ ਬੜੀ ਹੈ ਇੱਕ ਬੜੀ ਚਲਦੋ में होगा ना हैं सेवा कितनी शॉर्ट है शोरूम मतलब दी ਇੱਥੇ हां जी ਨਹੀਂ ਯਾਰ ਤੇ ਆਕਾਸ਼ ਤੇ ਕੁੱਤਿਆਂ ਨਾਲ ਵੱਧੀ ਹੋਈ ਕਿ ਮੈਂ ਲੈਣੀ ਉਹ ਲੈਣੀ ਹੈ ਸੇਵਾ ਪਿਸ਼ਾਕ ਦੀ ਆਖਣਾ ਨਾਖਣਾ ਭਾਈ 4-5 ਮਹੀਨੇ ਸਬਰ ਕਰੋ ਅੱਛਾ ਸਿਵਿਕ ਲੈਣ ਵਾਸਤੇ ਲੈਣਾ ਹਾਂ ਜੀ ਸਹੀ ਕਿਆ ਕੁਝ ਲੈਣਾ ਸੀ ਯਾਰ ਵੀ ਤੇ
ਉਹਨਾਂ ਕਾਰਡ ਲੈਣ ਵਾਸਤੇ 5-6 ਮਹੀਨੇ ਵਾਦਨ ਸਬਰ ਕਰੋ ਫਿਰ ਆਈ ਅਲਾਵਾ ਜਗਾ ਇੱਕ ਜਗ੍ਹਾ ਹੈ ਨਾ ਸੈਟ ਲਾ ਲਓ 2 ਮਿੰਟ ਸੁਣ ਲਓ ਫੋਨ ਤੁਸੀਂ ਅਸੀਂ ਜਨਾਬ ਰੁਕੇ ਆ ਤੇ ਹਲਕੇ ਕੇ ਬਾਰਿਸ਼ ਦੀ ਪਿਆ ਕਾਸ਼ਾ ਬਾਈ ਫੋਨ ਸੁਣਦੇ ਪਏ ਨਾ ਤੇ ਮੈਂ ਫੋਨ ਸੁਣਨਾ ਤਾਂ ਅਸੀਂ ਇੱਥੇ ਰੁਕ ਗਏ 2 ਮਿੰਟ ਹਾਂ ਜੀ ਕੀ ਕਹਿੰਦੇ ਪਏ ਹੋ ਆ ਜਾਓ ਬਾਹਰ ਨਿਕਲੋ ਤੁਸੀਂ ਲੱਤਾਂ ਸਿੱਧੀਆਂ ਕਰ ਲਓ ਮਜ਼ਾਕ ਲਾਵਾ ਗੱਲ ਹੈ ਕਿਉਂ ਨਹੀਂ ਨਿਕਲ ਆਓ ਕਿ ਆ ਗਿਆ ਕੋਈ ਮਸਲਾ ਹੈ ਕੋਈ ਪ੍ਰੋਬਲਮ ਆਉਂਦੀ ਪਈ ਕਿਹੜਾ ਇਹ ਚਲੋ ਫਰੈਸ਼ ਕੋ ਹੈ ਨਾ ਹਾਂ ਤੇ ਖੁੱਲੀ 10 ਵਜੇ ਬੰਦ ਹੁੰਦੀ ਹੈ ਆ ਅਸੀਂ ਚਲੋ ਫਰੈਸ਼ ਕੋ ਤੇ ਹਾਂ ਜੀ ਇੱਥੇ ਕਿਉਂ ਕਾਸ਼ਾ ਬਾਈ ਫੋਨ ਸੁਣਦੇ ਪਏ ਤੇ ਅਸੀਂ ਇੱਥੇ ਤੂੰ ਸਮੋਕਿੰਗ ਕਰ ਲੈ ਸਿਗਰਟ ਲਾ ਲੈ ਤੂੰ ਵੀ ਪੀ ਲੈ ਕੀ ਵਜ੍ਹਾ ਤੇ ਅਸੀਂ ਰੁਕੇ ਹੋਏ ਹਾਂ 2 ਮਿੰਟ ਰੁਕਾਂਗੇ ਤੇ ਉਸ ਤੋਂ ਬਾਅਦ ਫਿਰ ਕੋਈ ਐਸ ਕਦੇ ਨਾ ਬਾਰਿਸ਼ ਹਲਕੀ ਕੀ ਹੁੰਦੀ ਪਈ ਉੱਤੋਂ ਬਾਰਿਸ਼ ਹੀ ਹੋ ਰਹੀ ਹਲਕੀ ਮੌਸਮ ਬੜਾ ਪਿਆਰਾ ਸਰਦੀ ਦਾ ਬਿਲਕੁਲ ਹੈ ਹੀ ਕੋਈ ਨਹੀਂ ਰਾਂਝਾ ਸਾਹਿਬ ਭਾਈ ਜਾਨ ਵਿੱਚ ਹੀ ਬੈਠੇ ਨਾ ਗੱਡੀ ਤੇ ਖਲੋਤੀ ਹੋਈ ਤੇ ਤੁਸੀਂ ਕਿਉਂ ਇੰਨਾ ਸਰਦੀ ਨਾ ਲੱਗਦੀ ਪਈ ਸਾਨੂੰ ਗਰਮੀ ਅੰਦਰ ਸਰਦੀ ਕਿਹੜੀ ਹੈ ਜਵਾਨ ਧਿਆਨ ਛੋਰ ਮੇਰੇ ਨਾਲ ਖੜਾ ਕਿਹੜਾ ਰਾਤ ਹੋ ਗਿਆ ਬਰਾਜ ਸਮੀਰ ਨਹੀਂ ਪੂਰੇ ਆਪਣਾ ਇਹ ਕੀ ਹੈ ਕਿ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਬਿਲਕੁਲ ਸਹੀ ਖਲੋਤੇ ਹੋ ਵੀਡੀਓ ਜਿਹੜੀ ਪੰਗਾ ਬਾਜ਼ੀ ਕੋਈ ਨਾ ਕਰਿਆ ਤੂੰ ਦੱਸਦਾ ਪਿਆ ਮੈਂ ਤੁਸੀਂ ਚਪਲਾ ਮਾਰਦੇ ਹੋ ਫਿਰ ਸਮਝ ਲੱਗੀ ਹੈ ਚਪਲਾ ਨਾ ਮਾਰਿਆ ਕਰੋ ਬਾਰਿਸ਼ तेज नहीं हो गई अंदर ना चली जाएगा गड्डी है काश मैं क्या करो नहीं फोन आ रहा नहीं मैं बैरी गल कही की दस मैं आके तुम खलो मैं बाहर बारिश से खलो वैदा और सब मैं क्या गल की वेखो ना फैद की तुम मेरे फायदे दी है लेकिन ये मैं बारिश तो इंजॉय कर रहा ना आज जाओ निकले रांझा साहब निकले हाँ जी रांझा साहब हो बाहर निकल आयो हैं ਇਹ ਲੱਗਾ ਕਿ ਖਲੋਤੇ ਹੋਏ ਕਿਥੇ ਚਾਲੀਆਂ ਖਲੋਤੇ ਮੈਂ ਦੱਸਾਂਗਾ ਚਾਲੀਆਂ ਕਿਉਂ ਖਲੋ ਗਏ ਹੋ ਇਹ ਚਾਲੀਆਂ ਅੰਦਰ ਰੱਖਣ ਦਾ ਕੰਮ ਤੇ ਨਾ ਲੱਭ ਗਿਆ ਅੱਲਾ ਸਹੀ ਕੈਨੇਡਾ ਆ ਕੇ ਇੰਜੋਏ ਕਰ ਰਹੇ ਹੋ ਹੈ ਨਾ ਇੰਜੋਏ ਹੋ ਰਿਹਾ ਵਿਚਲਾ ਕਿਉਂ ਚੁੱਪ ਕਰ ਗਏ ਨੂੰ ਬੋਲਣਾ ਹਾਂ 5 ਸੈਂਟ ਲੱਭਦੇ ਨੇ 5 ਸੈਂਟ ਲੱਭਦੇ ਨੇ ਆ ਇਹਨਾਂ ਚਾਲੀਆਂ ਦੇ ਸਾਰੇ ਤੁਸੀਂ ਇਕੱਠੀਆਂ ਕੀਤੀਆਂ ਨਾ ਇਹ ਤਾਂ ਗੱਲ ਸਹੀ ਹੈ ਹਾਂ ਸਾਲ ਆ ਬਰੀਕ ਦਾ ਰਿਹਾ ਕਿਹੜਾ ਪਰਦਾ ਆਪ ਇਹ ਸਹੀ ਗੱਲ ਕਰਦਾ ਵੀ ਵੇਖ ਲੈ ਓਏ ਸ਼ੂਗਰ ਹੈ ਇਹ ਚੈੱਕ ਕਰੋ ਸ਼ੂਗਰ ਹੋ ਗਿਆ ਇਹਨਾਂ ਗੱਲ ਚਾਲੀਆਂ ਚੈੱਕ ਕੇ ਉਹ ਚਾਲੀਆਂ ਦਾ ਵਿੱਚੋਂ ਗੋਲੀ ਆਂਦੀ ਪਈ ਚਾਲੀਆਂ ਫੇਰ ਚੱਕਦੀ ਕਿ ਸਾਈਡ ਤੇ ਹੋਇਆ ਹੈ अब ये ना था जॉब भी मिल गई कि मैं वीडियो तो बनाता पाया फिर खलोते हो तो वेखो किवें खलोते हो तीनों नहीं सही दसते पे हो वीडियो सही आ रही हाँ सिक्की चा खलोते हैं काशा भाई तो फोन करता पाया ना काशा भैया लगे हुए काशा फोन करता पाया तक काशा करदा पिया काशा मुकाबले तां चली गया सी ये दस्ती कोई पुट्ठा पंगा पंजाबी चॉप जरा सन मिल गया तो गलिया भाई ना बराडा लाया जा कहते आ गए ना समझ सारी असि फिर बैठे हो ना इंतजार कर रहे हो आर्डर लेके आए तो फिर देखते हैं हाँ वो ओपन 12 बजे बंद होता 12 बजे बंद होता आधा घंटा है अजे तक उत्ते ना आर्डर गया डी ले ले आसा है आर्डर लेके आ भी गन 1 मिनट नहीं लगा टाइम हो गया 11:30 अगे रेडी हो मसाला मसाला रेडी होना चाहिए एट द सेम टाइम दैट्स देम आता फसलां दा ਨਾਰਾਜ਼ਗੀ ਕਾਗਜ਼ੀ ਬੜਾ ਸੋਹਣਾ
मौसम है और क्या गाना लगा हुआ है ਸਾਈਡ ਬਾਰੀ ਤੇ ਮਾਰ ਸਾਈਡ ਸ਼ੀਸ਼ੇ ਤੇ ਯਾਰ चाके ठंडी ठंडी रात दा स्वाद ले मुंडे झांझरां दा पहला सलाम ले ओ चुप है गए हो भाई वही उठ गया ਪਹਿਲੀ ਵੀਡੀਓ दो जारे जनाब ये गाया आया राजा साहब बीमार हो गए ना राजा साहब एक मिनट चल आ खोल गया अब राजा साहब चले गए चल ठीक है तुम जाओ गाओ राजा साहब ने हैं आज मेरे घर फोन करना ही वास्ते ले गया ये बीमारियां तो कोई बीमारी ना सो और ठीक ठाक आई चलो हम चलिए फिर हाँ कोई से बोलो देंदी ओ नहीं तो गल है चलो Sorry if I'm way less friendly. I got niggas tryna end me. Oh, yeah. I spilled all my emotions tonight. I'm sorry. Rolling, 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 rolling. How many more shots until you're rolling? We just need a face to face. You could pick the time and the days. You spend some time away. Now you need to forward and get me out of work. I'm sorry. No, you need to get done. At work, come over. शराब बंद है शराब बंद What can I say? शराब बंद है कितने बंदे पर Recognize I'm trying, baby. से जनाब जी पहुंच गए हैं घर टाइम हो गया ना तकरीबन 3:10 हो गए थक गए हैं बारिश बाहर बड़ी होती पी आई जल्दी आ गया घर क्योंकि बारिश मौसम खराब है आके चलिए घर ही बस कर जाइए तो फिर दोबारा कल वेख असी अपार्टमेंट आ गए हैं सारे सोने की तैयारियां में क्योंकि 3:30 हो गए ना तो असी अगर वीडियो ख़त्म करते हैं तो इंशाल्लाह तो मिलेंगे अगली वीडियो चो हंसते रहो खुश हो सारी वीडियो लाइक तो शेयर सब्सक्राइब जरूर करें अल्लाह हाफिज़।